ਇੰਡੀਆ 'ਚ ਕਹਿੰਦੇ ਨਹੀਂ ਹੁੰਦੇ ਜਿਹਨੂੰ ਵੀ ਮੀਂਹ ਦੀ ਝੜੀ ਲੱਗ ਗਈ, ਸਾਡੇ ਕੈਨੇਡਾ 'ਚ ਬਰਫ਼ ਦੀ ਝੜੀ ਲੱਗ ਗਈ। ਲੈ ਬਈ ਮਿੱਤਰਾ ਕੰਮ ਹੋ ਗਿਆ ਖਰਾਬ। ਹੁਣ ਇੰਨੀ ਸਨੋ ਪੈ ਗਈ। ਆ ਜਾਓ ਫਿਰ ਅੱਗੇ ਮਿਲਦੇ ਹਾਂ ਬਲੌਗ। ਹਾਂਜੀ ਕਿੱਦਾਂ, ਸਤਿ ਸ਼੍ਰੀ ਅਕਾਲ, ਵੈਲਕਮ ਟੂ ਨਪਿੰਦਰ ਬਿਰਦੀ ਬਲੌਗਸ। ਇੱਕ ਨਵਾਂ ਬਲੌਗ, ਇੱਕ ਸਨੋ ਵਾਲਾ ਬਲੌਗ। ਸੋ ਪਹਿਲੀ ਸਨੋ ਆ ਵਿੰਟਰ ਦੀ, ਲੇਟ ਹੋ ਗਈ ਸਨੋ ਇਸ ਵਾਰ। ਇੱਕ ਪਹਿਲਾਂ ਸਨੋ ਪਈ ਸੀਗੀ, ਉਹ ਦੂਜੇ ਤੀਜੇ ਦਿਨ ਹੀ ਮੈਲਟ ਹੋ ਗਈ ਸੀਗੀ। ਤੇ ਇਹ ਸਨੋ ਕਾਫੀ ਜ਼ਿਆਦਾ ਤਕੜੀ ਪਈ ਆ, 15 ਤੋਂ 20 ਸੈਂਟੀਮੀਟਰ ਸਨੋ ਹੈਗੀ ਆ ਇਹ। ਮੈਂ ਸੋਚੀਏ, ਮੈਂ ਕਿਹਾ ਬਲੌਗ ਬਣਾਈਏ ਵੀ ਸਨੋ ਤੇ ਥੋੜਾ ਜਿਹਾ। ਤੇ ਮੈਂ ਜਾਣਾ ਸੀ ਐਕਚੁਅਲੀ ਹੁਣ ਕਾਲਜ, ਮੇਰੇ 1-2 ਡਾਕੂਮੈਂਟਸ ਰਹਿੰਦੇ ਸੀਗੇ, ਉਹ ਲੈਣੇ ਆ ਮੈਂ। ਤੇ ਸਨੋ ਹੋਈ ਪਈ ਆ, ਦਿਖਾਉਣਾ ਤੁਹਾਨੂੰ। ਓਏ ਹੋਏ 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 ਹੋਏ, ਬੱਲੇ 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 ਬੱਲੇ। ਤਕਰੀਬਨ ਹੈਗੀ ਆ 1 ਫੁੱਟ ਸਨੋ ਹੈਗੀ ਆ ਇਹ ਇੱਥੇ। ਕਾਫੀ ਜ਼ਿਆਦਾ ਮੈਜੋਰਟੀ 'ਚ ਸਨੋ ਪਈ ਹੋਈ ਆ। ਆ ਜਾਓ ਫਿਰ ਚੱਲਦੇ ਆ ਕਾਲਜ। ਉਹ ਸਾਹਮਣੇ ਆ ਗਿਆ ਕਾਲਜ, ਦੇਖ ਲਓ। ਇੱਧਰ ਵੀ ਸਨੋ ਹੋ ਰੱਖੀ ਆ। ਇਹਨਾਂ ਦਿਨਾਂ 'ਚ ਨਹੀਂ ਤਾਂ ਸਨੋ ਪੈਂਦੀ ਹੋ ਰਹਿੰਦੀ ਆ, ਪਰ ਇਸ ਵਾਰ ਬਹੁਤ ਘੱਟ ਆ, ਕਾਫੀ ਘੱਟ ਆ। ਸੋ ਕਾਲਜ 'ਚ ਆ ਕੇ ਮੈਨੂੰ ਪਤਾ ਲੱਗਿਆ ਵੀ ਅੱਜ ਓਰੀਐਂਟੇਸ਼ਨ ਦਾ ਦਿਨ ਆ। ਕੁਛ ਵੀ ਬੱਚੇ ਨਹੀਂ ਆਏ ਇਸ ਵਾਰ, ਤਾਂ ਖਾਲੀ ਪਿਆ ਹਾਲ ਜਿੱਥੇ ਮਤਲਬ ਇਹਨਾਂ ਦੀ ਓਰੀਐਂਟੇਸ਼ਨ ਹੋ ਰਹੀ ਆ। ਚਲੋ ਛੱਡੋ, ਆਪਾਂ ਉਦੋਂ ਕੀ ਲੈਣਾ। ਮੈਂ ਤੁਹਾਨੂੰ ਸਨੋ ਦਿਖਾਉਣਾ ਸਾਰੀ। ਕਾਲਜ 'ਚ ਮੈਂ ਡਾਕੂਮੈਂਟਸ ਦਾ ਤਾਂ ਆਪਣੇ ਪਤਾ ਕਰ ਲਿਆ, ਉਹ ਇਸ ਵੀਕ ਆ ਜਾਣਗੇ। ਸੋ ਮੈਨੂੰ ਜਿਹੜੇ 2 ਬੰਦੇ ਮਿਲੇ ਆ, ਜੱਗਾ ਤੇ ਬਾਹਮਣ ਜੀ। ਇਹ ਬਾਹਮਣ ਨੇ ਕਲਾਸ ਤਾਂ ਕਿਆ ਲਾਉਣੀ, ਇਹਨੇ ਘਰ ਵੀ ਸੁੱਤੇ ਪਏ ਨੇ, ਰੀਲਾਂ ਹੀ ਦੇਖਣੀਆਂ ਹੁੰਦੀਆਂ। ਇਹ ਕਾਲਜ ਵੀ ਬੈਠਾ ਰੀਲਾਂ ਹੀ ਦੇਖਦਾ। ਤਾਂ ਮੈਂ ਕਿਹਾ ਇਹਦੇ ਨਾਲ ਤਾਂ ਘਰੇ ਰਹਿ ਜਾਂਦਾ। ਸਨੋ 'ਚ ਆਇਆ ਵੀ, ਤੇ ਫਿਰ ਮੈਨੂੰ ਦੱਸਦਾ ਸੀ, ਕਹਿੰਦਾ ਮੈਂ ਸਵੇਰੇ ਗਿਰ ਵੀ ਗਿਆ। ਚਲੋ ਕੋਈ ਨਹੀਂ, ਸਨੋ 'ਚ ਇੰਨਾ ਖਾਇਆ ਬਾਹਮਣ ਜੀ। ਹਾਂਜੀ, ਡਿੱਗੇ ਕੁਛ ਨਹੀਂ, ਥੋੜਾ ਮਾੜਾ ਜਿਹਾ ਫਿਸਲ ਗਏ ਸੀ। ਹਾਂ, ਸੰਭਾਲ ਲਿੱਤਾ ਸੀ ਆਪਣੇ ਆਪ ਨੂੰ। ਨੀਂਦਰ ਤਾਂ ਨਹੀਂ ਆਉਂਦੀ ਹੁਣ? ਨੀਂਦਰ ਤਾਂ ਚਲੋ। ਸਨੋ ਕਾਲਜ 'ਚ ਵੀ ਕਾਫੀ ਜ਼ਿਆਦਾ ਚਿੱਟੀ ਹੋਇਆ ਪਿਆ ਕੰਮ ਸਾਰਾ ਹੀ। ਤੇ ਕਹਿੰਦੇ ਅਸੀਂ ਪ੍ਰਿੰਟ ਕਰਾਉਣੇ ਆ ਥੋੜੇ ਜਿਹੇ ਆਪਣੇ ਰੈਜ਼ੂਮੇ, ਇਹਨਾਂ ਨੂੰ ਪ੍ਰਿੰਟ ਕਰਾਉਣੇ ਹੁਣ ਆਉਂਦੇ ਨਹੀਂ। ਸੋ ਮੈਂ ਕਿਹਾ ਚਲੋ ਮੈਂ ਦੱਸਦਾ ਨਾ। ਤੇ ਫਿਰ ਕਾਲਜ ਦੇ ਅੰਦਰ ਤਾਂ ਮਾਹੌਲ ਵਧੀਆ, ਬਾਹਰ ਠੰਡ ਆ ਜਾਓ ਫਿਰ। ਮੋਹਿਤ ਕਰਦਾ ਕਾਹਤੇ? ਮੋਹਿਤ ਨੇ ਕਿਆ ਕਰਤਾ ਜੱਗੇ? ਹੈ ਫੋਨ ਆ ਗਿਆ ਜੱਗੇ ਨੂੰ। ਮੋਹਿਤ ਤੂੰ ਹਾਲੇ ਇਹਨੂੰ ਗਿਰੀ ਜਾਂਦਾ। ਮੈਂ ਤੇ ਕਹਿੰਦਾ ਚੰਗੀ ਤਰ੍ਹਾਂ ਦਫਨ ਕਰ ਦਈਏ। ਨਹੀਂ, ਸਨੋ ਇੰਜੋਏ ਕਰ ਰਹੇ ਆ ਤੁਸੀਂ। ਜਿਹੜਾ ਮੈਂ ਅੱਜ ਦਾ ਬਲੌਗ ਬਣਾ ਰਿਹਾ, ਇਹ ਸਨੋ ਤੇ ਹੀ ਬਲੌਗ ਬਣਾ ਰਹੇ ਹਾਂ। ਆਹ ਦੇਖ ਲਓ ਜੀ ਕਾਰਨਵਾਲ, ਇਹ ਬਹੁਤ ਸੋਹਣਾ ਹੋ ਗਿਆ। ਆਪਾਂ ਉੱਧਰ ਨਹੀਂ ਜਾਣਾ, ਆਪਾਂ ਇੱਥੇ ਹੀ ਖੜ ਕੇ ਫੋਟੋਆਂ ਖਿੱਚਦੇ ਆ, ਠੀਕ ਆ। ਦੇਖੀ ਇੱਧਰ ਨੂੰ, ਵਧੀਆ ਲੱਗ ਰਿਹਾ ਬਾਹਮਣ। ਇੱਥੇ ਰੱਖ, ਬੈਗ ਤਾਂ ਖੋਲ ਦੇ। ਜੱਗੇ ਫੋਨ ਕਿਹਦਾ ਆ ਗਿਆ? ਸੈਂਡੀ ਦਾ ਫੋਨ ਆ ਗਿਆ। ਸੈਂਡੀ ਦਾ ਫੋਨ ਆ ਗਿਆ ਜੱਗੇ। ਜੱਗੇ ਖੜ ਲੈ, ਤੇਰੀ ਫੋਟੋ ਖਿੱਚੀਏ। ਆਹ ਦੇਖ ਲਓ, ਜਦੋਂ ਇੰਨੀ ਸਨੋ 'ਚ ਵੀ ਨਾ ਫੋਟੋ ਦਾ ਚਸਕਾ ਹੋਵੇ ਤਾਂ ਫਿਰ ਆਹੀ ਕੁਛ ਹੁੰਦਾ। ਬਾਹਮਣ ਜੀ ਕੁਛ ਚੰਗੇ ਤਰੀਕੇ ਨਾਲ ਨਾ ਹੋਵੇ ਨਾ ਤਾਂ ਮੈਂ ਦੇਖਿਓ। ਨਹੀਂ, ਫੋਕਸ ਚੰਗਾ ਹੀ ਆਏਗਾ। ਤਾਂ ਸਾਰੀਆਂ ਡਿਲੀਟ ਕਰੂੰਗਾ। ਸਹੀ ਆ ਰਿਹਾ? ਹਾਂ ਸਹੀ ਆ ਰਿਹਾ। ਫੋਟੋ ਵੀ ਆ ਰਹੀ ਹੈ। ਹੁਣ ਐ ਕਰ, ਇੱਕ ਨਾ ਸਿਨੇਮੈਟਿਕ ਮੋਡ 'ਚ ਵੀਡੀਓ ਬਣਾ ਦੇ ਮੇਰੀ। ਕਹਿੰਦੇ ਇੰਨਾ ਵੀ ਫੋਟੋਆਂ ਦਾ ਚਸਕਾ ਨਾ ਹੋਵੇ, ਬੰਦਾ ਪੈਰਾਂ 'ਚ ਬਰਫ਼ ਪਵਾ ਲਿਆਵੇ। ਐ ਦੇਖੇ ਬਾਹਮਣ ਜੀ, ਹੁਣ ਤੁਹਾਡੀ ਟਰਨ ਆ। ਬਾਹਮਣ ਜੀ ਨੂੰ ਸਮਾਨ ਅਸੀਂ ਸਾਰਾ ਫੜਾ ਦਿੱਤਾ ਸੀਗਾ। ਤੇ ਆਹ ਦੇਖ ਲਓ, ਤੁਸੀਂ ਪਹਿਲਾਂ ਦੇਖਿਆ ਹੀ ਹੋਣਾ ਅਕਸਰ ਮੇਰੀਆਂ ਸਟੋਰੀਆਂ 'ਚ, ਬਲੌਗਸ 'ਚ, ਵੀ ਆਹ ਸਾਰਾ ਕਿੰਨਾ ਵਧੀਆ ਹੁੰਦਾ। ਤੇ ਪਿੱਛੇ ਕਾਲਜ ਆ। ਤੇ ਜੱਗਾ ਜੀ ਹੁਣ ਸਮਾਨ ਨਹੀਂ ਫੜ ਹੋ ਰਹੇ, ਹੁਣ ਬਾਹਮਣ ਜੀ ਦੀ ਟਰਨ ਆ। ਬਾਹਮਣ ਜੀ ਜੈਕਟ ਖੋਲ ਹੀ ਲਓ, ਇੰਨੀ ਠੰਡ ਨਹੀਂ ਹੈਗੀ। ਖੋਲ ਕੇ ਫੋਟੋਆਂ ਖਿੱਚਦੇ ਆ ਆਪਾਂ। ਹਾਂ, ਫੋਟੋ ਅੱਛੀ ਆਏਗੀ। ਬਾਹਮਣ ਜੀ ਫੋਟੋਆਂ ਦੇ ਚੱਕਰ 'ਚ 1-2 ਵਾਰ ਉੱਥੇ ਬਰਫ਼ 'ਚ ਗਿਰ ਵੀ ਗਏ। ਚਲੋ ਉਹ ਵੀਡੀਓ ਤਾਂ ਹੁਣ ਮੈਂ ਬਲੌਗ 'ਚ ਪਾਉਣੀ ਨਹੀਂ। ਮੈਂ ਵੀ ਗਿਰ ਗਿਆ, ਮੰਨਦਾ। ਚਲੋ ਠੀਕ ਆ, ਬਰਫ਼ 'ਚ ਸਲਿੱਪ ਤਾਂ ਹੋਏ ਜਾਂਦੇ ਆ ਹੁਣ। ਪਰ ਸਾਡੇ ਸਭ ਤੋਂ ਵਧੀਆ ਜ਼ਿਆਦਾ ਫੋਟੋ ਆਈਆਂ ਜੱਗੇ ਦੀਆਂ। ਜੱਗੇ ਹੁਣ ਆ ਬਰਫ਼ ਜੇ ਮੇਰੇ ਬੱਜੀ ਦੇਖ ਲਈ ਫਿਰ, ਹਨਾ? ਬਹੁਤ ਵਧੀਆ ਆਇਆ। ਜੇ ਸਲੋ ਮੋਡ 'ਚ ਹੁੰਦੀ ਤਾਂ ਹੋਰ ਵੀ ਵਧੀਆ ਹੁੰਦਾ। ਠੰਡ ਹੈਗੀ ਆ ਯਾਰ। ਮੈਂ ਕਿਹਾ ਚਲੋ ਹੁਣ ਅੰਦਰ ਜਾਈਏ। ਸਨੋ ਵਾਲਾ ਮੌਸਮ ਹੁੰਦਾ ਤਾਂ ਵਧੀਆ, ਗੋਰੇ ਤਾਂ ਇੰਜੋਏ। ਕੱਲ ਮੈਂ ਕੰਮ ਤੇ ਸੀਗਾ, ਇੱਕ ਗੋਰਾ ਆਇਆ, ਕਹਿੰਦਾ ਨਾਓ ਦਾ ਰੀਅਲ ਵਿੰਟਰ ਸਟਾਰਟਸ, ਕਿਉਂਕਿ ਹਾਲੇ ਤੱਕ ਤਾਂ ਇੱਥੇ ਸਨੋ ਹੀ ਨਹੀਂ ਪਈ। ਤੇ ਫਿਰ ਜਦੋਂ ਸਨੋ ਪੈਣੀ ਆ, ਇਹਨਾਂ ਦਾ ਵਿੰਟਰ ਤਾਂ ਉਦੋਂ ਹੀ ਸਟਾਰਟ ਹੋਣਾ। ਕਾਲਜ ਦੇ ਅੰਦਰ ਮਾਹੌਲ ਵਧੀਆ ਥੋੜਾ ਜਿਹਾ, ਕਿਉਂਕਿ ਗਰਮੀ ਹੋਈ ਵੀ ਆ, ਟੈਂਪਰੇਚਰ ਕਾਫੀ ਜ਼ਿਆਦਾ।
ਤੇ ਆਹ ਬਲੌਗ ਮੈਨੂੰ ਲੱਗਦਾ ਮੈਂ ਅੱਜ ਹੀ ਪੋਸਟ ਕਰ ਦੇਣਾ, ਜਾ ਕੇ ਦੇਖਿਓ। ਆ ਵੀ ਵਿਊ ਦਿਖਾ ਦਈਏ ਤੁਹਾਨੂੰ, ਇਹ ਕਾਲਜ ਦੇ ਟਾਪ ਫਲੋਰ ਤੋਂ ਵਿਊ ਆ। ਸਨੋ ਹੀ ਸਨੋ ਰੱਖੀ ਆ ਕੰਮ ਤਾਂ। ਜੱਗਾ ਜੀ ਯੂ ਲਾਈਕ ਸਨੋ? ਵਾਏ? ਕਿਉਂਕਿ ਜੱਗਾ ਤਾਂ ਨਹੀਂ ਲਾਈਕ ਕਰਦਾ, ਜੱਗਾ ਜੀ ਕੱਲ ਗਿਰ ਕੇ। ਮਾਮਣ ਜੀ ਤੁਹਾਡੀ ਸਨੋ ਕਿੱਦਾਂ ਰਹੀ ਪਹਿਲੀ? ਹੈ ਇੱਧਰ ਦੇਖ ਕੇ ਗੱਲ ਕਰ, ਕਿਵੇਂ ਰਹੀ ਪਹਿਲੀ ਸਨੋ? ਵਧੀਆ ਰਹੀ। ਇੰਜੋਏ ਕਰ ਰਹੇ ਆ? ਨਹੀਂ ਬਾਮਣ ਜੀ ਤਾਂ ਇੰਜੋਏ ਕਰ ਰਹੇ ਆ, ਜੱਗਾ ਸਟੋਰੀਆਂ ਬਣਾ ਰਿਹਾ। ਆਹ ਦੇਖ ਲਓ ਮਿੱਤਰੋ, ਕੱਲ ਮੈਂ ਬਲੌਗ ਸ਼ੁਰੂ ਕਰਿਆ ਸੀ, ਉਦੋਂ ਪਰਸੋਂ ਬਰਫ਼ ਪੈ ਚੁੱਕੀ ਸੀਗੀ ਤੇ ਕੱਲ ਫਿਰ ਮੈਂ ਬਲੌਗ ਕੰਪਲੀਟ ਨਹੀਂ ਕਰ ਪਾਇਆ ਤੇ ਅੱਜ ਮੈਂ ਕਰਿਆ ਸ਼ੁਰੂ ਬਲੌਗ। ਤੇ ਅੱਜ ਸਨੋ ਸਟੋਰਮ ਦੱਸਿਆ ਹੋਇਆ ਤੇ ਬਹੁਤ ਸਪੀਡ 'ਚ ਸਨੋ ਪੈ ਰਹੀ ਆ, ਬਹੁਤ ਜ਼ਿਆਦਾ ਸਪੀਡ 'ਚ। ਤੇ ਅੱਜ ਸਾਰੇ ਟਰਾਂਸਪੋਰਟ ਵੀ ਸ਼ਹਿਰ ਦੀ ਕੈਂਸਲ ਹੋ ਗਈ ਆ। ਸਕੂਲ ਦੇ ਬੱਚਿਆਂ ਨੂੰ ਵੀ ਅੱਜ ਛੁੱਟੀ ਕਰਤੀ ਇੱਥੇ ਸਾਡੇ ਸ਼ਹਿਰ 'ਚ ਵੀ, ਮਤਲਬ ਬਹੁਤ ਗੰਦੇ ਤਰੀਕੇ ਨਾਲ ਸਨੋ ਪੈ ਰਹੀ। ਹੁਣ ਮੈਨੂੰ ਫੋਨ 'ਚ ਤਾਂ ਲੱਗ ਨਹੀਂ ਰਿਹਾ ਵੀ ਇੰਨੀ ਦਿਖ ਰਹੀ ਹੈ ਪ੍ਰੋਪਰ, ਪਰ ਜਾਣਾ ਮੈਂ ਵੀ ਕੰਮ ਤੇ ਜਾਣਾ, ਦੇਖਦੇ ਹਾਂ ਬਲੌਗ ਅੱਗੇ ਸ਼ੂਟ ਕਰਦੇ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਥੱਲੇ ਨੂੰ ਆ ਜਾ, ਆ ਦੇਖ ਲਓ ਬਰਫ਼ 'ਚ ਬਲੌਗ ਸ਼ੂਟ ਕਰਨ ਦੇ ਚੱਕਰਾਂ 'ਚ ਵੀ ਕੀ ਕਰਨਾ ਪੈਂਦਾ। ਮੈਂ ਕਿਹਾ ਕਰ ਲਈਏ ਸ਼ੂਟ ਬਲੌਗ ਥੋੜਾ ਜਿਹਾ, 2-3 ਦਿਨ ਹੋ ਗਏ ਬਲੌਗ ਚੱਲਦੇ ਨੂੰ। ਤਾਂ ਵੀਡੀਓ ਸਟਾਰਟ ਕਰੀ ਹੋਈ ਆ, ਮੈਨੂੰ ਤੇਰੇ ਪਰ ਹੈਗਾ ਡਾਊਟ ਆ ਜਾ ਇੱਧਰ ਨੂੰ ਆ ਜਾ। ਸਨੋ ਕਾਫੀ ਪੈ ਰਹੀ ਆ ਵੈਸੇ, ਇਹ ਸਾਡੇ ਇਸ ਵਾਰ ਵਿੰਟਰ ਦੀ ਪਹਿਲੀ ਸਨੋ ਆ। ਮੈਂ ਦੇਖ ਲਈ ਥੋੜਾ ਜਿਹਾ, ਆ ਵਧੀਆ ਬਣੀ ਹੋਊਗੀ। ਹਾਂ ਹੋਏ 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 ਦੇਖ ਲਓ ਬਈ, ਮੈਂ ਚੱਲਿਆ ਸੀਗਾ ਕੰਮ ਤੇ, 5-10 ਮਿੰਟ 'ਚ ਹੀ ਕਾਫੀ ਜ਼ਿਆਦਾ ਸਨੋ ਪੈ ਗਈ। ਆਹ ਥਾਣਾ ਤੁਹਾਨੂੰ ਮੈਂ ਸਾਹਮਣੇ, ਆਹ ਰੋਡ ਆ, ਸਾਫ਼ ਸੀਗਾ 15-20 ਮਿੰਟ ਪਹਿਲਾਂ ਬਿਲਕੁਲ। ਤੇ ਜਦੋਂ ਮੈਂ ਦਸ਼ਮੀਤ ਨਾਲੋਂ ਵੀਡੀਓ ਬਣਾਈ ਸੀਗੀ ਆ ਕੇ, ਤੇ ਹੁਣ ਦੇਖ ਲਓ ਕਿੰਨੀ ਸਨੋ ਪੈ ਗਈ। ਠੰਡ ਨਹੀਂ ਹੈਗੀ, ਜੈਕਟ ਮੈਂ ਪਾਈ ਆ ਕਿਉਂਕਿ ਸਨੋ ਰੋਕੂਗੀ। ਆਹ ਬਰਫ਼ ਅਸੀਂ ਕੱਲ ਸਾਫ਼ ਕਰੀ ਕਰਦੇ ਸਾਹਮਣੇ ਤੋਂ। ਵਧੀਆ ਅੱਜ ਸਟੋਰਮ ਦੱਸਿਆ ਹੋਇਆ, ਕਾਫੀ ਵਧੀਆ ਸਨੋ 'ਚ ਲੱਗ ਰਿਹਾ। ਪਿਛਲੇ ਸਾਲ ਤਾਂ ਵਧੀਆ ਲੱਗੀ ਨਹੀਂ, ਇਸ ਵਾਰ ਤਾਂ ਵਧੀਆ ਲੱਗੀ ਆ। ਤੇ ਆ ਜਾਓ ਫਿਰ ਕੰਮ ਤੇ ਚੱਲਦੇ ਆ, ਲੇਟ ਹੋ ਗਿਆ ਮੈਂ ਵੀ। ਆ ਲਓ ਜੀ ਦੇਖੋ ਹਾਲ ਚਾਲ ਕੈਨੇਡਾ ਦੇ। ਸਨੋ ਸਟੋਰਮ ਪਹਿਲਾਂ ਹੀ ਆ, ਹਲੇ ਤਾਂ ਸ਼ਾਮ ਦੇ 6:30 ਹੋ ਗਏ ਮੈਨੂੰ ਲੱਗਦਾ। ਤੇ ਆਹ ਦੇਖ ਲਓ ਹੁਣ ਬਰਫ਼ ਪੈਂਦੀ ਕਿੰਨੀ ਸੋਹਣੀ ਲੱਗ ਰਹੀ ਆ, ਤੇ 1-1 ਫੁੱਟ ਬਰਫ਼ ਪੈ ਗਈ। ਮੈਂ ਕੰਮ ਤੇ ਸੀਗਾ, ਬ੍ਰੇਕ ਹੋਈ ਸੀਗੀ ਸਾਹਮਣੇ, ਸਾਰੇ ਰੋਡ ਵੀ ਹੁਣ ਤਾਂ ਬਰਫ਼ ਹੋ ਰੱਖੀ ਆ। ਟੈਂਪਰੇਚਰ ਠੀਕ ਠਾਕ, ਇੰਨੀ ਠੰਡ ਹੈ ਨਹੀਂ। ਆਹ ਦੇਖ ਲਓ 1 ਫੁੱਟ ਤੋਂ ਜ਼ਿਆਦਾ ਬਰਫ਼ ਆ। ਓਏ ਹੋਏ ਹੋਏ ਏ ਮੈਨ। ਹਾਂਜੀ ਮੈਂ ਕਿਹਾ ਬਲੌਗ ਨੂੰ ਇਹਨੂੰ ਹੁਣ ਕਰੀਏ ਕਨਕਲੂਡ। ਮੈਂ ਬਸ ਹੁਣੇ ਕੰਮ ਤੋਂ ਆਇਆ ਸੀਗਾ ਤੇ ਤਕੜਾ ਸਨੋ ਸਟੋਰਮ ਸੀਗਾ, ਕਾਫੀ ਜ਼ਿਆਦਾ, ਤੇ ਠੰਡ ਬਹੁਤ ਜ਼ਿਆਦਾ ਹੋ ਗਈ। ਤੇ ਹੁਣ ਤਾਂ ਮੀਂਹ ਵੀ ਪੈ ਰਿਹਾ, 10:30 ਦਾ ਟਾਈਮ ਹੋ ਗਿਆ। ਤੇ ਬਲੌਗ ਮੈਂ ਸਨੋ ਤੇ ਬਣਾਈ ਜਾਊਂਗਾ। ਇਹ ਪਹਿਲਾ ਹੀ ਸਨੋ ਸਟੋਰਮ ਸੀਗਾ ਸਾਡਾ ਇੱਥੇ ਅੰਟਾਰੀਓ ਦਾ। ਪਤਾ ਨਹੀਂ ਇਹ ਅੱਜ ਤਾਂ ਜਿਹੜਾ ਹੈਗਾ ਸੀਗਾ, ਇਹ ਤਾਂ ਪੂਰੇ ਕੈਨੇਡਾ 'ਚ ਹੀ ਚੱਲ ਰਿਹਾ। ਕਾਫੀ ਜ਼ਿਆਦਾ ਗੰਦੀ ਸਨੋ ਪੈ ਗਈ। ਤੇ ਚਲੋ ਠੀਕ ਆ, ਫਿਰ ਕਰਿਓ ਹੈ ਨਾ ਬਲੌਗ ਨੂੰ ਸ਼ੇਅਰ, ਚੈਨਲ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਫਿਰ ਇੱਕ ਨਵੇਂ ਬਲੌਗ ਨਾਲ।